Adobe Photoshop ਦੇ ਵਿੱਚ ਮੇਕ ਐਨ ਐਨੀਮੇਸ਼ਨ ਯੂਜ਼ ਇਮੇਜ ਰੈਡੀ। Photoshop ਦਾ ਵਰਜ਼ਨ 7.0 ਹੈ ਆਪਣੇ ਕੋਲ। ਇਹ ਐਨੀਮੇਸ਼ਨ ਜਿਹੜਾ ਆਪਾਂ ਤਿਆਰ ਕਰਨਾ ਹੈ ਆਪਣੇ ਕੋਲ ਇਸ ਤਰ੍ਹਾਂ ਦਾ ਤਿਆਰ ਹੋਏਗਾ। ਇਹ ਉਹਦੀ ਆਊਟਪੁੱਟ ਹੋਏਗੀ ਆਪਣੇ ਐਨੀਮੇਸ਼ਨ ਦੀ। ਇਸ ਐਨੀਮੇਸ਼ਨ ਲਈ ਆਪਾਂ ਨੂੰ Photoshop ਦੇ ਵਿੱਚ ਕੀ ਟਾਸਕ ਕਰਨਾ ਹੈ ਉਹਦੇ ਲਈ ਆਪਾਂ ਗੱਲ ਕਰਦੇ ਹਾਂ। ਫਾਈਲ ਦੇ ਵਿੱਚ ਜਾਂਦੇ ਹਾਂ, ਨਿਊ ਫਾਈਲ ਕ੍ਰੀਏਟ ਕਰਦੇ ਹਾਂ। ਕਸਟਮ 'ਚ ਜਾ ਕੇ ਸਾਈਜ਼ ਇਕੁਅਲ ਰੱਖਣਾ ਆਪਾਂ, ਯਾਨੀ ਕਿ ਸਕੇਅਰ ਸਾਈਜ਼ ਰੱਖਣਾ। ਮੈਂ ਦੋਨੋਂ ਸਾਈਡ ਦੇ ਵਿੱਚ ਹਾਈਟ 2000 ਪਿਕਸਲ ਤੇ 150 ਰੈਜੂਲੇਸ਼ਨ ਦੇ ਨਾਲ ਵਾਈਟ ਬੈਕਗਰਾਉਂਡ ਦੇ ਨਾਲ ਇੱਕ ਸ਼ੀਟ ਕ੍ਰੀਏਟ ਕਰ ਲਈ। ਇਹ ਸ਼ੀਟ ਜਿਹੜੀ ਆਪਣੀ ਸਕੇਅਰ ਹੋਣੀ ਜ਼ਰੂਰੀ ਹੈ ਕਿਉਂਕਿ ਆਪਾਂ ਰੋਟੇਟ ਕਰਨਾ ਉਹਨੂੰ, ਫਿਰ ਆਪਣੇ ਤੋਂ ਨਹੀਂ ਤਾਂ ਹੋਣਾ ਨਹੀਂ। ਤਾਂ ਸਕੇਅਰ ਰੱਖ ਕੇ ਠੀਕ ਹੈ, ਇਹ ਵਾਲੀ ਚੀਜ਼ ਰੂਲਰ ਜਿਹੜਾ ਇਹਦੀ ਮਦਦ ਕਰੇਗਾ। ਇਹਦੇ ਵਿੱਚ ਜੇ ਵਿਊ ਦੇ ਵਿੱਚ ਆਪਾਂ ਨੂੰ ਸਾਰਾ ਕੁਝ ਫੀਚਰ ਮਿਲਦੇ ਨੇ ਜਿਹੜੇ ਔਨ ਆਫ ਨਹੀਂ ਤੁਸੀਂ ਕਰ ਸਕਦੇ ਹੋ। ਰੂਲਰ ਇੱਥੋਂ ਔਨ ਆਫ ਹੋ ਰਿਹਾ। ਤਾਂ ਹੁਣ ਸਭ ਤੋਂ ਪਹਿਲਾ ਟਾਸਕ ਹੈ ਆਪਣਾ ਇਹਦੇ ਉੱਤੇ ਬਲੈਕ ਕਲਰ ਕਰਨਾ। ਇਧਰੋਂ ਇਕੱਲੀ ਬੈਕਗਰਾਉਂਡ ਹੈ ਆਪਣੇ ਕੋਲ, ਆਪਾਂ ਲੇਅਰ ਵੀ ਲਵਾਂਗੇ। ਆਹ ਵਾਲਾ ਪੈਨ ਜਿਹੜਾ ਇਹ ਲੇਅਰ ਪੈਨ ਹੈ, ਜੇ ਨਹੀਂ ਆਉਂਦਾ ਤਾਂ F7 ਪ੍ਰੈਸ ਕਰੋ। F7 ਪ੍ਰੈਸ ਕਰੋ। F7 ਨਾਲ ਇਹ ਆ ਜਾਂਦਾ, F7 ਨਾਲ ਹੀ ਹਾਈਡ ਹੋ ਜਾਂਦਾ। ਇਸ ਦੇ ਵਿੱਚ ਵਿਊ ਤੇ ਜਾਣਾ, ਦੈਨ ਨਿਊ ਗਾਈਡਲਾਈਨ ਲੈਣੀ ਹੈ। ਪਹਿਲਾਂ ਲੇਅਰ ਨਵੀਂ ਲੈ ਲਓ, ਸੱਚ Ctrl+Shift+N ਦਬਾਇਆ, ਨਵੀਂ ਲੇਅਰ ਆ ਗਈ ਆਪਣੀ। ਤਾਂ ਐਂਟਰ ਪ੍ਰੈਸ ਕਰ ਦਿਓ। ਇਸ ਦੇ ਵਿੱਚ ਕਲਰ ਲੈਣਾ ਆਪਾਂ ਇਹ ਵਾਲਾ। ਇਹਨੂੰ X ਨਾਲ ਵੀ ਚੇਂਜ ਕਰ ਸਕਦੇ ਹੋ, X ਪ੍ਰੈਸ ਕਰਕੇ, ਤੇ ਇੱਥੇ ਕਲਿੱਕ ਕਰਕੇ ਵੀ ਕਰ ਸਕਦੇ ਹੋ। ਇਹ ਫਾਰਵਰਡ ਬੈਕਗਰਾਉਂਡ ਕਲਰ ਹੈ। ਇਹਦੇ ਵਿੱਚ ਮੰਨ ਲਓ ਅਲਟ ਬੈਕ ਸਪੇਸ ਨਾਲ ਫਿਲ ਹੋ ਗਿਆ। ਬੈਕਗਰਾਉਂਡ ਵੱਖਰੀ ਹੈ, ਦੇਖੋ ਵਾਈਟ ਬੈਕਗਰਾਉਂਡ ਹੈ, ਉੱਤੇ ਆਪਾਂ ਇੱਕ ਅਲੱਗ ਤੋਂ ਬਲੈਕ ਲਾਈ ਹੈ। ਅਗਲੀ ਕਮਾਂਡ ਹੈ ਨਿਊ ਗਾਈਡਲਾਈਨ। ਹੌਰੀਜ਼ੌਂਟਲ ਤੇ ਵਰਟੀਕਲ ਆਪਾਂ ਲੈਣੀ ਹੈ। ਇਹਦੇ ਵਿੱਚ ਸੈਂਟੀਮੀਟਰ 'ਚ ਆਪਾਂ ਪਿਕਸਲ 'ਚ ਹਾਈਡ ਕਰਨਾ ਹੈ। ਤੇ ਸੈਂਟਰ 'ਚ ਲਾਉਣ ਲਈ 200 ਪਿਕਸਲ ਦੀ ਆਪਣੇ 2000 ਪਿਕਸਲ ਦੀ ਸ਼ੀਟ ਹੈ। 1000 ਪਿਕਸਲ ਤੇ ਆਪਾਂ ਗਾਈਡਲਾਈਨ ਲਾ ਲਾਂਗੇ। ਐਂਟਰ, ਦੈਨ ਅਗੇਨ ਨਿਊ ਗਾਈਡਲਾਈਨ, ਦੈਨ ਚੂਜ਼ ਹੌਰੀਜ਼ੌਂਟਲ, ਦੈਨ 1000 ਪਿਕਸਲ, ਦੈਨ ਐਂਟਰ। ਦੋਨੋਂ ਸਾਈਡ ਦੀਆਂ ਆਪਣੇ ਕੋਲ ਜਿਹੜੀਆਂ ਗਾਈਡਸ ਲਾਈਨ ਨੇ ਇਹ ਲੱਗ ਗਈਆਂ। ਠੀਕ ਹੈ, ਆਪਾਂ ਇੱਥੇ ਅਪਲਾਈ ਕਰਨਾ ਹੈ ਹੁਣ ਨਵਾਂ ਲੇਅਰ ਇੱਕ ਹੋਰ। Ctrl+Shift+N ਦੈਨ ਐਂਟਰ। ਨਵਾਂ ਲੇਅਰ ਇੱਕ ਹੋਰ ਆ ਗਿਆ। ਇਹਦੇ ਵਿੱਚ ਆਪਾਂ ਆਪਣਾ ਆਬਜੈਕਟ ਕ੍ਰੀਏਟ ਕਰਾਂਗੇ। ਐਂਟਰ। ਤਾਂ ਇਹਦੇ ਵਿੱਚ ਆਬਜੈਕਟ ਜਿਹੜਾ ਕ੍ਰੀਏਟ ਕਰਨਾ, ਤੁਸੀਂ ਕਸਟਮ ਸ਼ੇਪ 'ਚੋਂ, ਮੰਨ ਲਓ ਮੈਂ ਇਹਦੇ ਨਾਲ ਬਣਾ ਰਿਹਾ, ਤੁਸੀਂ ਕੋਈ ਵੀ ਬਣਾ ਸਕਦੇ, ਕੋਈ ਵੀ ਸ਼ੇਪ ਲੈ ਕੇ, ਆਪਣੇ ਅਕੋਰਡਿੰਗ ਚੋਇਸ ਹੈ ਤੁਹਾਡੀ। ਤਾਂ ਮੈਂ ਇਹਦੇ ਨਾਲ ਲੈ ਰਿਹਾ, ਡਰਾ ਕੀਤਾ ਮੈਂ, Ctrl+Enter, ਮਾਰਕੀਟ ਚੱਲ ਜਾਏਗਾ। ਫਿਰ ਇਸ ਦੇ ਵਿੱਚ ਗ੍ਰੇਡੀਐਂਟ 'ਚ ਜਾਣਾ, ਯੂਰ ਹੈ ਨਾ, ਜਿਹੜਾ ਵੀ ਤੁਹਾਡਾ ਫੇਵਰੇਟ ਗ੍ਰੇਡੀਐਂਟ ਹੈ ਉਹ ਚੂਜ਼ ਕਰ ਲਓ ਤੇ ਇਹਨੂੰ ਡਰੈਗ ਕਰ ਦਿਓ। ਇਹ ਗ੍ਰੇਡੀਐਂਟ ਫਿਲ ਹੋ ਜਾਏਗਾ। Ctrl+D ਕਰ ਦਿਓ, ਡੀਸਲੈਕਟ, ਦੈਨ Ctrl+T ਪ੍ਰੈਸ ਕਰੋ, ਇਹਨੂੰ ਰੋਟੇਟ ਕਰ ਲਓ, ਸ਼ਿਫਟ ਪ੍ਰੈਸ ਕਰ ਲਓ ਨਾਲ ਮਾਊਸ ਦੇ, ਤਾਂ ਸਿੱਧਾ ਸਟ੍ਰੇਟ ਹੋ ਜਾਏਗਾ ਬਿਲਕੁਲ। ਰੀਸਾਈਜ਼ ਕਰਕੇ ਇਹਨੂੰ ਥੋੜਾ ਜਿਹਾ ਅੰਦਰ ਨੂੰ ਕਰ ਲਓ। ਐਰੋ ਕੀ ਨਾਲ ਵੀ ਤੁਸੀਂ ਇਹਨੂੰ ਮੂਵ ਕਰ ਸਕਦੇ ਹੋ। ਤੇ ਇੱਥੇ ਧਿਆਨ ਇਹ ਰੱਖਣਾ ਵੀ ਇਹ ਸੈਂਟਰ 'ਚ ਹੋ ਜਾਏ। ਦੇਖੋ ਆਪਾਂ ਇਹ ਸੈਂਟਰ 'ਚ ਕਰ ਰਹੇ ਹਾਂ, ਇਹ ਵਾਲੀ ਚੀਜ਼ ਬਿਲਕੁਲ ਸੈਂਟਰ 'ਚ ਹੋਣੀ ਚਾਹੀਦੀ ਹੈ, ਤਾਂ ਹੀ ਸਹੀ ਬਣੇਗਾ। ਦੈਨ ਐਂਟਰ। ਇਹ ਦੇਖੋ ਇਹ ਚੀਜ਼ ਬਣ ਗਈ ਆਪਣੀ। ਇਹ ਮੈਂ ਫਿਰ ਕੋਈ ਜ਼ੂਮ ਕੀਤਾ ਸੀ Ctrl+0 ਨਾਲ। ਤਾਂ ਇੱਥੇ ਇੱਕ ਇਹਦਾ ਡੁਪਲੀਕੇਟ ਲੇਅਰ ਬਣਾਉਣਾ ਹੁਣ ਆਪਾਂ, Ctrl+J, ਡੁਪਲੀਕੇਟ ਲੇਅਰ ਬਣ ਗਿਆ। ਡੁਪਲੀਕੇਟ ਲੇਅਰ ਦੇ ਉੱਪਰ ਫਿਰ Ctrl+T ਪ੍ਰੈਸ ਕਰਨਾ ਰੀਸਾਈਜ਼ ਦੇ ਲਈ, ਬਟ ਇੱਥੇ ਆਪਾਂ ਸਾਈਜ਼ ਨਹੀਂ ਹਿਲਾਉਣਾ ਇਹਦਾ ਮਿਡਲ ਪੁਆਇੰਟ ਚੱਕ ਕੇ ਆਪਾਂ ਸ਼ੀਟ ਦੇ ਸੈਂਟਰ 'ਚ ਫਿਕਸ ਕਰ ਦੇਣਾ। ਇੱਦਾਂ ਜ਼ੂਮ ਕਰਕੇ ਵੀ ਸੈੱਟ ਕਰ ਸਕਦੇ ਹੋ। ਦੇਖੋ ਇਹ ਥੋੜਾ ਸਾਈਡ ਤੇ ਸੀ, ਆਪਾਂ ਇਹਨੂੰ ਸੈੱਟ ਕਰ ਲਿਆ। ਇਹ ਸੈੱਟ ਹੋ ਗਿਆ। ਸੈਂਟਰ ਦੇਣ ਤੋਂ ਬਾਅਦ ਜ਼ੂਮ ਘਟਾ ਲਓ, ਸਮਝ ਆ ਜਾਏਗਾ ਪੂਰਾ। ਇਹ ਡੁਪਲੀਕੇਟ ਲੇਅਰ ਦੇ ਉੱਪਰ ਕੰਮ ਕਰ ਰਹੇ ਹਾਂ। ਪਹਿਲਾਂ ਇੱਕ ਲੇਅਰ ਆਪਣੀ ਇੱਥੇ ਹੈ, ਦੂਸਰੀ ਲੇਅਰ ਦਾ ਮਿਡਲ ਪੁਆਇੰਟ ਚੱਕ ਕੇ ਸ਼ੀਟ ਦੇ ਸੈਂਟਰ 'ਚ ਰੱਖ ਕੇ ਡਿਗਰੀ ਅਸਾਈਨ ਕਰ ਦਿਓ। ਡਿਗਰੀ ਅਸਾਈਨ ਕਿੰਨੀ ਕਰਨੀ ਹੈ ਕਿ ਆਪਣੀ ਚੋਇਸ ਦੇ ਅਕੋਰਡਿੰਗ 12 ਰੱਖਣੀ ਹੈ ਜਾਂ 15 ਰੱਖਣੀ ਹੈ। ਦੇਖੋ ਜੇ 20 ਕਰਦੇ ਨੇ ਤਾਂ ਜ਼ਿਆਦਾ ਅੱਗੇ ਚਲਾ ਜਾਏਗਾ। ਤਾਂ ਅਕੋਰਡਿੰਗ ਟੂ ਪੋਜੀਸ਼ਨ ਆਪਾਂ 12 ਵੀ ਦੇ ਰਹੇ ਹਾਂ। 12 ਵੀ ਜ਼ਿਆਦਾ ਹੀ ਲੱਗ ਰਹੀ ਹੈ ਮੈਨੂੰ, 10 ਹੀ ਦੇ ਲਓ। ਤਾਂ 2 ਵਾਰੀ ਐਂਟਰ ਪ੍ਰੈਸ ਕਰਨਾ ਹੈ ਇੱਥੇ, 1 2 ਟਾਈਮ ਪ੍ਰੈਸ ਕੀਤਾ ਆਪਾਂ ਐਂਟਰ। ਤਾਂ ਫਿਰ ਇਹ ਸਾਰਾ ਕੁਝ ਅਪਲਾਈ ਹੋ ਗਿਆ ਇਹਦੇ ਉੱਤੇ। ਨੈਕਸਟ ਕਮਾਂਡ ਜਿਹੜੀ ਆਪਾਂ ਅਪਲਾਈ ਕਰਨੀ ਹੈ ਉਹ ਸਿੰਪਲ ਹੈ। ਇਹ ਕੀ ਸਟ੍ਰੋਕ ਦੇਣਾ ਆਪਾਂ ਹੁਣ, ਇਹਨੂੰ ਪੂਰਾ ਘੁਮਾਉਣਾ ਹੈ ਇੱਦਾਂ। ਤਾਂ ਉਹਦੇ ਲਈ ਆਪਾਂ Ctrl+Alt+Shift+T, ਬਸ T ਪ੍ਰੈਸ ਕਰੀ ਜਾਣਾ। ਤਾਂ ਇਹ ਆਪਣਾ ਜਿਹੜਾ ਸਰਕਲ ਪੂਰਾ ਲੈ ਕੇ ਆਏਗਾ, ਕਿਉਂਕਿ ਆਪਾਂ 10 ਡਿਗਰੀ ਅਸਾਈਨ ਕੀਤਾ ਸੀ, ਇਹ 10 ਡਿਗਰੀ ਨਾਲ ਹੀ ਅਸਾਈਨ ਹੋ ਗਿਆ ਸਾਰਾ। ਇਹ ਸਾਰੇ ਲੇਅਰ ਬਣ ਗਏ ਆਪਣੇ, ਜਿੰਨੇ ਵੀ ਇਹਦੇ ਸਾਰੇ ਘੇਰਾ ਸੀਗਾ ਪੂਰਾ ਲੇਅਰ ਨਾਲ ਫਿਲ ਹੋ ਗਿਆ। ਇਹ ਸਾਰੇ ਲੇਅਰ ਨੂੰ ਆਪਾਂ ਮਰਜ ਕਰਨਾ ਹੈ। ਲਿੰਕ ਦਾ ਬਟਨ ਦਬਾ ਲੈਣਾ ਇੱਥੇ,
ਮਾਊਸ ਦਾ ਹੀ ਕਲਿੱਕ ਦਬਾਇਆ ਮੈਂ ਇੱਥੇ ਤੇ ਡਰੈਗ ਕਰਤਾ, ਸਾਰੇ ਲਿੰਕ ਹੋ ਜਾਣਗੇ। ਡਰੈਗ ਕਰ ਦੋ ਨੀਚੇ ਨੂੰ, ਸਾਰਾ ਡਰੈਗ ਹੋ ਜਾਏਗਾ। बैकग्राउंड छाड़ दो, बैकग्राउंड छाड़ दो, ये चीज़ आ जाएगी। इस तो बाद प्रेस करना है कंट्रोल ई, तो ये सारे लेयर जो बने से एक हो गया है। इतने तक अपना सिर्फ एक ऑब्जेक्ट क्रिएट होया, ये एनीमेशन नहीं बने हाले, सिर्फ ये एक ऑब्जेक्ट क्रिएट होया, ठीक है। इस ये पहला बनाना सीखना है, उस तो बाद अपना अगला सॉफ्टवेयर वर्क करता है। ये टूल बॉक्स के जी लास्ट कमांड है अपने को ये वाली बिल्कुल लास्ट पे, इनू कहते इमेज रेडी, इस क्लिक करो। इमेज रेडी दे विच आपां बस लेयर नू ऑन ऑफ ही करना है, ज़्यादा कुछ नहीं है। वो इहदे विच भी कर सकते हो, तो उत्थों भी लेयर बना के इहदे विच सिर्फ ऑन ऑफ ही करांगे। पहलां इहदे विच आपां कर ही लैंदे आ इत्थे, तो इत्थे देखो फोटोशॉप च ही आपां हाले, तो इहदा डुप्लीकेट क्रिएट करी जाना तुसीं। इहदा पहले एक डुप्लीकेट क्रिएट कर लो, तो जिहड़ा ये फाइनल बनया इहनू तां कर लो बंद। ਇਹਦੇ ਉੱਤੇ ਵਰਕ ਕਰਨਾ ਆਪਾਂ, ਜਿਹੜਾ ਹੁਣ ਡੁਪਲੀਕੇਟ ਲੇਅਰ ਬਣਿਆ ਆਪਣਾ, ਇਹਦੇ ਤੇ ਕਰ ਲਓ ਵਰਕ ਆਬਜੈਕਟ, ਇਹਦੇ ਤੇ ਡਬਲ ਕਲਿੱਕ ਕਰੋ, ਇਹ ਰੀਨੇਮ ਹੋ ਜਾਏਗਾ। ਇਹਦੇ ਤੇ ਟਾਸਕ ਪਰਫਾਰਮ ਕਰਨਾ ਹੈ ਆਪਾਂ, ਇਹਨੂੰ ਤਾਂ ਆਪਾਂ ਸਫੀਅਰ 'ਚ ਰੱਖ ਲਿਆ। ਇਹਦਾ ਕੰਟਰੋਲ ਜੇ ਕਰਕੇ ਜਿਹੜਾ ਤੁਸੀਂ ਬਣਾਇਆ ਹੈ, ਇਹਦੇ ਉੱਤੇ ਤੁਸੀਂ ਫੰਕਸ਼ਨ 'ਚ ਜਾ ਕੇ ਗ੍ਰੇਡੀਐਂਟ ਓਵਰਲੇ, ਧਿਆਨ ਨਾਲ ਦੇਖ ਲਓ, ਗ੍ਰੇਡੀਐਂਟ ਓਵਰਲੇ ਜਿਹੜੀ ਕਮਾਂਡ ਹੈ ਇੰਪਲੀਮੈਂਟ ਕਰ ਦੇਣੀ ਹੈ। ਇਹਦੇ ਵਿੱਚ ਸੇਮ ਉਹੀ ਗ੍ਰੇਡੀਐਂਟ ਚੂਜ਼ ਕਰ ਲਓ ਜਿਹੜਾ ਆਪਾਂ ਭਰਿਆ ਸੀਗਾ, ਦੈਨ ਓਕੇ ਕਰ ਲਓ। ਇਹ ਉਹਦਾ ਸਟਾਈਲ ਹੈ, ਆਪਾਂ ਲਾਈਨਰ 'ਚ ਨਹੀਂ ਰੱਖਣਾ ਕਿਉਂਕਿ ਆਪਣੀ ਸ਼ੇਪ ਹੁਣ ਗੋਲ ਬਣ ਗਈ। ਤਾਂ ਦੇਖੋ ਇੱਥੇ ਧਿਆਨ ਨਾਲ ਇਹ ਗੋਲ 'ਚ ਰੱਖਣਾ, ਤੇ ਇਹਦੇ ਲਈ ਆਪਾਂ ਨੂੰ ਇੱਥੇ ਰੇਡੀਅਲ ਦੇਣਾ। ਰੇਡੀਅਲ ਅਪਲਾਈ ਕਰ ਲਿਆ, ਤੇ ਡਿਗਰੀ ਇੱਥੇ ਦੇ ਦਿਓ ਤੁਸੀਂ ਮਿਨੀਮਮ, ਜਿਹੜਾ ਸਿਰਫ ਵਿੱਚ ਉਹਦੇ ਕਲਰ ਦੇਖੇ। ਮੰਨ ਲਓ ਆਪਾਂ ਇੱਥੇ खुद फिल कर सकते हो कीबोर्ड तो, लाइक 15, दैन एंटर, दैट्स इट। इत्थों काम शुरू हो गया। कंट्रोल जे दे दो, ग्रेडियंट पे डबल क्लिक करना है। इत्थे 10x10 तुसीं वधा सकते हो, जां 15 या जो भी तुहाडी चॉइस है अकॉर्डिंग टू पीसी, तुसीं ओहदी रेजोल्यूशन सर्कल दी वधा सकते हो। मान लो 35, एंटर, दैन कंट्रोल जे, क्लिक ऑन द डबल ग्रेडियंट ओवरले, दैन 45, एंटर, कंट्रोल जे, ग्रेडियंट डबल क्लिक लाइक 60, then enter, कंट्रोल जे, ग्रेडियंट ओवर, ते इहदे विच बस वधाई जाना तुसीं अपने स्टैप, सेम प्रोसैस करी जाना जब तक अपना सारा फिल नहीं हो जाता। डबल क्लिक लाइक 90, कंट्रोल जे, डबल क्लिक, ਇੱਥੇ ਕਰੋ 110। ਤਾਂ ਦੇਖੋ ਜਿੰਨੇ ਆਪਾਂ ਅਗਾਂ ਨੂੰ ਵਧਾਏ ਨੇ ਹੁਣ ਇੰਨੇ ਪਿੱਛੇ ਨੂੰ ਵਧਾਣੇ ਨੇ। ਥੋੜਾ ਮੈਂ ਫਾਸਟ ਕਰਾਂਗਾ, ਹੁਣ ਧਿਆਨ ਰੱਖਿਓ। ਸੇਮ ਪ੍ਰੋਸੈਸ ਹੈ, ਬਸ ਕੰਟਰੋਲ ਜੇ, ਡਬਲ ਕਲਿੱਕ, ਇੱਥੇ 90 ਤਾਂ ਹੋ ਹੀ ਗਿਆ ਹੈ, ਚੈੱਕ ਕਰੋ ਇਹਦੇ 'ਚ ਕਿੰਨਾ ਸੀ, 110 ਹੈ। ਇਹਦੇ 'ਚ ਆਪਣੇ ਆਪ ਇਹਨੇ 90 ਹੀ ਚੱਕਿਆ, ਯਾਨੀ ਕਿ ਪਿੱਛੇ ਨੂੰ ਆਉਣਾ ਸ਼ੁਰੂ ਹੋ ਗਿਆ ਹੈ ਆਪਣੇ ਆਪ। ਕੰਟਰੋਲ ਜੇ ਕਰਨਾ ਅਤੇ फिर हम घटाओ, 90 तक हो गया सी, 80 कर लो या 75 भी कर लो। फिर कंट्रोल जे, 75 तो कर लो, तुसी 60 कर लो। कंट्रोल जे नाल डुप्लीकेट, डबल क्लिक नाल रेडियस कट 45, दैन कंट्रोल जे, दैन डबल क्लिक 45 किया सी आपां, लास्ट इत्थे कर लो 30, और घटा लो 25 ही कर लो। अगेन कंट्रोल जे, ग्रेडियंट ओवरले ते डबल क्लिक, दैन 15, दैट्स इट। इहनूं सेव कर दो, डेस्कटॉप ते सेव कर लैने। नाम दे दिंदे आ एनीमेशन विद फोटोशॉप। ये मैं फोटोशॉप च ही सेव कर रहा, एक्सटेंशन फोटोशॉप की रखनी है, सेव कर दो। थोड़ा टाइम लगेगा पीसी के अकॉर्डिंग, है ना। तो बस इत्थे काम खत्म हो गया अपना। हुण जाना तुसीं इमेज रेडी च, वो सारे लेयर अपने आप ही इत्थे डाउनलोड हो जाएंगे अपने। इमेज रेडी नूं मैक्सिमम कर लो। देखो हुण इमेज रेडी च काम कर रहे हैं, हुण आपां फोटोशॉप च नहीं कर रहे। देखो चेक करो, ये फोटोशॉप है, दूसरा इमेज रेडी है। तो इहदे उत्ते की करना है, इत्थे क्लिक दबा लैनी है।
ਤੇ ਕਲਿੱਕ ਨੂੰ ਹੋਲਡ ਕਰਕੇ ਮਾਊਸ ਨੂੰ ਡਰੈਗ ਕਰ ਦਿਓ ਨੀਚੇ ਨੂੰ, ਇਹ ਸਾਰੇ ਲੇਅਰ ਹੀ ਆਫ ਹੋ ਜਾਣਗੇ ਵਾਰੀ-ਵਾਰੀ, 1 ਬਾय 1 ਸਾਰੇ ਆਫ ਹੋ ਜਾਣਗੇ। ਸਾਨੂੰ ਜਿਹੜੇ ਚਾਹੀਦੇ ਆ ਉਹ ਕਿਹੜਾ ਹੈ, ਬੈਕਗਰਾਉਂਡ ਬਲੈਕ, ਇਹ ਆਪਾਂ ਯੂਜ਼ ਨਹੀਂ ਕਰਨਾ, ਪਹਿਲਾਂ ਤੁਸੀਂ ਔਨ ਕਰ ਲਓ ਇੱਥੋਂ। ਇਸ ਤੋਂ ਬਾਅਦ ਆਹ ਵਾਲਾ ਪੈਨ ਕੰਮ ਕਰੇਗਾ ਆਪਣਾ, ਇਹ ਵਾਲਾ ਪੈਨ। ਜੇ ਇਹ ਨਹੀਂ ਆ ਰਿਹਾ ਤਾਂ ਵਿੰਡੋ 'ਚ ਜਾ ਕੇ ਐਨੀਮੇਸ਼ਨ ਤੇ ਕਲਿੱਕ ਕਰੋ, ਇਹ ਪੈਨ ਮਿਲ ਜਾਂਦਾ। ਹੁਣ ਇਹਦੇ ਵਿੱਚ ਕੀ ਕਰਨਾ ਹੈ, ਫਰੇਮ ਤੇ ਕਲਿੱਕ ਕਰਨਾ, ਨਿਊ ਫਰੇਮ ਐਡ ਹੋ ਜਾਏਗਾ ਤੇ ਸੈਕੰਡ ਲੇਅਰ ਤੁਸੀਂ ਔਨ ਕਰ ਲੈਣਾ। ਸੇਮ ਇਹ ਪ੍ਰੋਸੈਸ ਰਿਪੀਟ ਕਰ ਦੇਣਾ ਬਸ, ਨਿਊ ਫਰੇਮ ਕਰੀ ਜਾਓ, ਇਧਰੋਂ ਆਪਣਾ 1 ਬਾय 1 ਲੇਅਰ ਜਿਹੜਾ ਉਹ ਔਨ ਕਰੀ ਜਾਓ। ਬਹੁਤ ਸੌਖਾ ਕੰਮ ਹੈ, ਔਖਾ ਨਹੀਂ ਹੈਗਾ ਇਹ। ਇਹਨੂੰ ਸਕਰੋਲ ਅਪ ਕਰਨਾ ਹੈ, new frame, this one, new frame, this one, new frame, this one, new frame, this one, 1 by 1 सारे लेयर आप ऑन कर लेने हैं। बस पहला अपना फ्लो अगे नूं वध गया, फिर वो घटदा नजर आएगा। दैट्स इट, अपना फाइनल इसी है। ये सारे जिहड़े ने आपां सेव कर लेने ने। ਇਹ करना किदां, लास्ट ते स्टैप जिहड़ा परफॉर्म जरूर कर लेना। पहले ते क्लिक करो, पहले पैन ते तुहाडे ते शिफ्ट होल्ड करके इस ते क्लिक कर दो, सारे सिलेक्ट हो जाएंगे। किसी एक दा टाइम खोल के तो टाइम असाइन कर देना भी किस टाइम नाल इनू एग्जीक्यूट करवाना है तुसीं। लाइक तुसीं प्ले करके देखो इनू, तो ये प्ले हो गया। सो सिंपल है, इनू स्टॉप कर लो। इस दे विच फाइल च जाना है, सेव किदां करना ध्यान रखो, सेव ऑप्टिमाइज एज ਜਾਂ शॉर्टकट लगा दो यदि Ctrl+Shift+Alt+S, तो इस पर क्लिक करो। ये जो सेव होएगा तुसीं डेस्कटॉप की लोकेशन ही लै लैनी है। ये जो सेव होएगा गिफ के विच सेव होएगा तो ये एग्जीक्यूट होएगा तुहाडे ब्राउज़र दे विच जाके, जिहड़ा भी तुहाडा ब्राउज़र क्रोम है जां एज है जो भी है, तो उस दे विच एग्जीक्यूट होएगा, गिफ फाइल बनेगी। एनीमेशन का मैं नाम रखिया, ये गिफ दे विच डेस्कटॉप ते मैं सेव कर दी। तो इनू करो मिनिमाइज, थोड़ा प्रोसैस लै रहा है सेव होने लई। ये बंद हो गया, ठीक है। अपना ये भी मिनिमाइज कर लो। मैं फाइल रखी है ए वाली सेव करके, देखो ध्यान नाल पढ़ो, इसका नाम एनीमेशन PSD। इस फाइल दे विच ही आपां वर्क कीता। इहनूं जदों आपां एग्जीक्यूट करांगे, राइट क्लिक करके तुसीं ओपन कर सकदे हो, जां ओपन विद च जाके तुहाडे जिहड़े भी ब्राउज़र एक्टिवेट ने उन्हां 'च तुसीं इन्हां नूं ओपन कर सकदे हो। मतलब डबल क्लिक कीता, बाय डिफॉल्ट ब्राउज़र जिहड़ा है मतलब वो इनू अपने आप एग्जीक्यूट करवा देगा। तो ये एनीमेशन तुहाडा तैयार हो गया। ऐदां दे एनीमेशन बनाउण लई, इस तो भी वध 3D वगैरह भी बनाउण लई चैनल नूं सबसक्राइब ते लाइक करो, नोटिफिकेशन ऑन करो। थैंक यू।